Satya Nama Vaheguru. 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 Satya Nama Vaheguru.
this in both English and Punjabi. The next part of the program is going to be our older kids. They are going to do a Shabbat, but before that, they're going to also be worked on writing a speech to present today. They each pick one guru to talk about, and they will present their speeches currently. So, jede Punjabi samajhde ne, jede batte bache hage san, onane hun kirtan bhi karna, par onane aaja pura hafta si, onane lagaya speech likhne. He was born April 15th, 1563 in Goindwal, Punjab, and passed away May 30th, 1606. Guru Arjan, the fifth Sikh Guru, was the first martyr of the Sikh faith. Guru Arjan Dev Ji compiled the first official edition of the Sikh scripture called the Adi Granth, which later became the Guru Granth Sahib. Guru Arjan Dev Ji was the son of Guru Ram Das, the fourth Guru, and Mata Bani, the daughter of Guru Amar Das. Guru Arjan also started the construction of Harmandir Sahib in Amritsar. When Guru Arjan Dev Ji was arrested under the orders of the Mughal Emperor Jahangir in 1606, the Guru was asked to convert to Islam. The Guru refused and was tortured and died 3 days later. Guru Har Rai Ji was born January 16, 1630 in Kiratpur Sahib, India. He died on October 6, 1661 in Kiratpur Sahib. His father was Baba Gurditta and his mother was Mata Nihal Kaur. He had two children, and those were Guru Harkrishan Ji and Ramnath. He served the people wholeheartedly and established an Ayurvedic hospital and research for the research center for the treatment of the sick and poor. He saved sick and injured animals by putting them into a zoo that he found. I found this interesting because he not only truly cared about people but animals too. I learned that Guru Har Rai took care of both animals and humans by founding hospitals and zoos. I can use to realize all things and caring of all things be useful, selfless. Guru Harkrishan Ji was born on 23rd July, 1656 AD. He was the eighth Sikh Guru. His parents were Guru Har Rai Ji and Kishan Kaur Ji. He had an elder brother named Ram Rai. After his father, Guru Har Rai Ji, died, people found the light of a Guru in him. He became Guru when he was 5 years old. He was the youngest Guru of all the 10 Gurus. This act of him becoming a Guru made his brother Ram Rai Ji jealous, and he told Emperor Aurangzeb about his father's decision. Emperor Aurangzeb wanted to meet Guru Har Krishan Ji. The Emperor sent Raja Jai Singh to get the young Guru. After Aurangzeb met the Guru, he became very convinced of his holiness. Guruji, he served people with smallpox. Then he himself got smallpox. Even though he had smallpox, he still served the people. He got very sick and died in Delhi, October 6, 1661, when he was only 8 years old. Guruji Khalsa, Guruji Ki Fateh. Guruji Ki Fateh. Guru Gobind Singh Ji was born as Guru Gobind Rai on 22nd December 1666 in Patna. His parents were Guru Tegh Bahadur Ji, who was the ninth Guru, and his mother was Mata Gujari. His family, besides his parents, were his four sons and six other Gurus with his grandmother. He became a Guru in 1675 in Anandpur Sahib. At a young age, he used to train his friends for wars. He sacrificed his entire family. I learned that he told his dad to go and sacrifice his life to save the Hindu religion, and I was most impressed by that. He also sacrificed his four sons. He inspired and started Khalsa Panth on the day of Vaisakhi. His mom gave her life in the Mughal cages after his sons were getting burnt alive. In a wall. I was also impressed by that. Guru Gobind Singh Ji got stabbed at his camp, and after a few days he tried to shoot a bow from his bow and arrow.
And his healing bonds broke, and he said to his Sikhs, "It is time for me to go." And from now on, your guru is Guru Granth Sahib Ji. Will be your guru. This happened on 7th October 1708 at Nanded. Vaheguru Ji Ka Khalsa, Vaheguru Ji Ki Fateh. ਸ਼ਾਦੀ ਹਜ਼ੂਰੀ 'ਚ ਜੁੜ ਬੈਠੀ ਸਤ ਸਿੰਘ ਜੀਓ ਸਾਰੇ ਵੱਡੇ ਭਾਗਾਂ ਵਾਲੇ ਆ ਅਤੇ ਬਹੁਤ ਹੀ ਮਨ ਦੀਆਂ ਗਹਿਰਾਈਆਂ ਤੋਂ ਇਹ ਖੁਸ਼ੀ ਵੀ ਹੈ ਵੀ ਆਪਾਂ ਸੰਗਤ ਦੇ ਸੇਵਾਦਾਰਾਂ ਨੇ ਉੱਦਮ ਕੀਤਾ ਜੋ ਬੱਚਿਆਂ ਨੇ ਅੱਜ ਰਲ ਮਿਲ ਕੇ ਹਾਜ਼ਰੀ ਲਗਵਾਈ ਹੈ ਕਿਉਂਕਿ ਸਾਡਾ ਮਕਸਦ ਵੀ ਇਹੀ ਹੈ ਕਿਵੇਂ ਨਾ ਕਿਵੇਂ ਇਹ ਗੁਰੂ ਨਾਨਕ ਦਾ ਮੈਸੇਜ ਆਉਣ ਵਾਲੀ ਜਨਰੇਸ਼ਨ ਦੀ ਝੋਲੀ 'ਚ ਪੈ ਜਾਵੇ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਸਾਡੀ ਹਿਸਟਰੀ ਕੀ ਹੈ ਅਤੇ ਸਾਡੇ ਗੁਰੂ ਦਾ ਮੈਸੇਜ ਕੀ ਹੈ ਜੀਵਨ ਦੇ ਰਾਹਾਂ ਨੂੰ ਰੁਸ਼ਨਾ ਦਿੰਦਾ ਹੈ ਬਹੁਤ ਖੁਸ਼ੀ ਦੀ ਗੱਲ ਹੈ ਮਨ ਬਹੁਤ ਪ੍ਰਸੰਨ ਹੋਇਆ ਤੋ ਆਓ ਹੁਣ ਆਪਾਂ ਕੀਰਤਨ ਨਾਲ ਸ਼ਬਦ ਨਾਲ ਸੁਣਨ ਜੋੜਨ ਦੀ ਕੋਸ਼ਿਸ਼ ਕਰੀਏ ਇੱਥੇ ਆਉਣ ਦਾ ਮਕਸਦ ਵੀ ਇਹੀ ਹੈ ਕਿ ਕਿਵੇਂ ਨਾ ਕਿਵੇਂ ਸਾਡੀ ਸੁਰਤ ਸ਼ਬਦ ਦਾ ਮੇਲ ਹੋ ਸਕੇ ਤੋ ਆਓ ਬੜੇ ਹੀ ਪਿਆਰ ਸਤਿਕਾਰ ਨਾਲ ਸ਼ਬਦ ਸਰਨ ਕਰੀਏ ਜੀ ਮੈਂ ਤਾਂ ਦੀ ਬੰਦ ਤੋਂ
है मेरे स्वामी मैं तुझे आगे अरदास मैं होर था नहीं जिस पे करूं विनती मेरा दुख सुख तुझ ही पास मेरा दुख सुख तुझ ही पास मेरा दुख सुख तुझ ही पास तुझे आगे सब तेरी बड़ियाई कोई नौ न जाने मेरा सब तेरी बड़ियाई सब तेरी बड़ियाई कोई नौ न जाने कोई नौ न जाने कोई नौ न जाने सिमरो सिमर सिमर सुख पावो सिमरो सिमर सिमर सुख पावो सिमरो सिमर सिमर सुख पावो Oh.
Thank you.
Thank you.
Thank you.
वाहेगुरु जी का खालसा वाहेगुरु जी का खालसा।
ਵਾਹਿਗੁਰੂ ਜੀ ਕੀ ਫਤਿਹ ਤੂੰ ਠਾਕੁਰ ਸਤਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀਓ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਇੱਕ ਓਂਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਏ ਵਾਲ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਿੰਘ ਹੋਏ ਸਹਾਇ ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਡਿੱਠੇ ਸਬਦ ਬਜਾਏ ਤੇਗ ਬਹਾਦਰ ਸਿਮਰੀਏ ਘਰ ਨਾਮ ਦੇ ਆਵੇ ਧਾਏ ਸਭ ਥਾਈ ਹੁਣਾ ਜੀ ਸਹਾਏ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਲਗੀ ਦਰ ਸੱਚੇ ਪਾਤਸ਼ਾਹ ਸਭ ਥਾਈ ਹੁਣਾ ਜੀ ਸਹਾਏ ਦਸਾਂ ਪਾਤਸ਼ਾਹਾਂ ਦੇ ਆਤਮਕ ਸਰੂਪ ਜਾਗਦੀ ਜੋ ਦਹਾਜਰਾ ਹਜੂਰ ਜਹਰਾ ਜਹੂਰ ਕਲਯੁਗ ਕੇ ਬੋਹਿਤ ਨਾਮ ਕੇ ਜਹਾਰ ਹਲਤ ਪਲਤ ਕੇ ਰਾਖੇ ਲੋਕ ਪ੍ਰਲੋਕ ਕੇ ਸਹਾਇਆ ਹਾਜ਼ਰ ਨਾਜ਼ਰ ਦਸਾਂ ਪਾਤਸ਼ਾਹਾਂ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਿਦਾਰ ਦਾ ਧਿਆਨ ਧਰ ਕੇ ਬੋਲਣਾ ਜੀ ਪੰਜਾਂ ਪਿਆਰਿਆਂ ਚੋਂ ਸਰਜਾਦੇ ਚਾਲੀ ਮੁਕਤਿਆਂ ਹਟੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਹੰਡ ਕੇ ਛਕਿਆ ਦੇਖ ਚਲਾਈ ਤੇ ਅਗਵਾਈ ਦੇਖ ਕੇ ਅੰਡਿਟ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪੜੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਲਾਏ ਗੁਰਦੁਆਰਿਆਂ ਦੀ ਸੇਵਾ ਦੀ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤੇ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਚਿਆ ਰਿਹਾ ਦੇਖ ਦੇਖ ਪਤੇ ਬਿਰਧ ਕੀ ਪੈਰ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਭਵਿੱਖ ਦਾਨ ਸਾਹ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਬੋਲਣਾ ਜੀ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਦ ਦੇ ਰੱਖ ਕੇ ਆਪ ਵਾਹਿਗੁਰੂ ਜੀਓ ਹੇ ਜਮਾਣਿਆਂ ਦੇ ਮਨ ਤਾਣਿਆਂ ਦੇ ਤਨ ਓਟਿਆਂ ਦੀ ਓਟ ਨਿਆਸਿਆਂ ਦੇ ਆਸ ਸਤਿਗੁਰੂ ਜੀਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਸਤਿਗੁਰੂ ਜੀਓ ਆਪ ਜੀ ਨੇ ਦਇਆ ਕੀਤੀ ਹੈ ਮੇਰਾ ਕੀਤੀਆਂ ਸੰਤਾਂ ਨੂੰ ਦਰਸ਼ਨ ਬਖਸ਼ਿਸ਼ ਕਰ ਰਹੇ ਹੋ ਆਪ ਜੀਆਂ ਦਾ ਕੋਟਾਨ ਕੋਟ ਸ਼ੁਕਰਾਨਾ ਕੋਟਾਨ ਕੋਟ ਸ਼ੁਕਰਾਨਾ ਆਪ ਜੀ ਦੀਆਂ ਮੇਰਾ ਸਤਿਕਾਰ ਸਤਿਗੁਰੂ ਜੀਓ ਆਪ ਜੀ ਦਰੋਂ ਕਰੋ ਵਰਸਾਈਆਂ ਹੋਈਆਂ ਸੰਗਤਾਂ ਨੇ ਮਿਲ ਕੇ ਸੱਚੇ ਪਾਤਸ਼ਾਹ ਜੀਓ ਦੀਵਾਨ ਸਜਾਏ ਸਜੇ ਹੋਏ ਦੀਵਾਨਾਂ ਵਿੱਚ ਸੱਚੇ ਪਾਤਸ਼ਾਹ ਜੀਓ ਆਪ ਜੀ ਦਰੋਂ ਕਰੋ ਵਰਸਾਏ ਆਪ ਜੀ ਦੇ ਬੱਚਿਆਂ ਨੇ ਰਲ ਮਿਲ ਕੇ ਸੱਚੇ ਪਾਤਸ਼ਾਹ ਕੀਰਤਨ ਕੀਤੇ ਸ਼ਬਦ ਦੀ ਵਿਚਾਰ ਕੀਤੀ ਸੱਚੇ ਪਾਤਸ਼ਾਹ ਜੀ ਉਹ ਕੀਰਤਨ ਕਰਦੇ ਵਿਚਾਰ ਕਰਦੇ ਅਨੇਕਾਂ ਗਲਤੀਆਂ ਹੋ ਜਾਂਦੀਆਂ ਨੇ ਭੁੱਲਣ ਹਾਰ ਜੀਵਾਂ ਅਣਜਾਣ ਬੱਚੇ ਜਾਣ ਕੇ ਬਖਸ਼ਦੇ ਨਾ ਸਤਿਗੁਰੂ ਜੀਓ ਮਾਨ ਕਰੋ ਤੂੰ ਦੀ ਉੱਪਰੇ ਮੇਰੇ ਪ੍ਰੀਤਮ ਪਿਆਰੇ ਹਮ ਅਪਰਾਧੀ ਸਤ ਭੁੱਲ ਤੇ ਤੂੰ ਬਖਸ਼ਣ ਹਾਰੇ ਤੁਸੀਂ ਬਖਸ਼ਿਤ ਪਿਤਾ ਹਰ ਤਰ੍ਹਾਂ ਕਰਕੇ ਬਖਸ਼ ਲੈਣਾ ਸੱਚੇ ਪਾਤਸ਼ਾਹ ਸਿਰ ਤੇ ਰਹਿਤ ਭਰਿਆ ਹੱਥ ਰੱਖ ਕੇ ਆਪ ਕੀਰਤਨ ਕਰਵਾ ਲੈਣਾ ਸੱਚੇ ਪਾਤਸ਼ਾਹ ਜੀਓ ਇਸੇ ਤਰ੍ਹਾਂ ਹੀ ਆਪਣੇ ਚਰਨਾਂ ਨਾਲ ਸੰਗਤਾਂ ਨੂੰ ਜੋੜ ਕੇ ਰੱਖਿਓ ਆਪ ਜੀ ਦੀਆਂ ਮੇਰਾ ਸਦਕਾ ਸਤਿਗੁਰੂ ਜੀਓ ਅੱਜ ਦੇ ਲੰਗਰਾਂ ਦੀ ਸੇਵਾ ਆਪ ਨੇ ਆਪ ਦਰੋਂ ਕਰੋ ਵਰਸਾਏ ਹੋਏ ਸੇਵਕ ਪਰਿਵਾਰ ਵਿੱਕੀ ਮਧਰ ਨੀਤੂ ਮਧਰ ਸਨੀ ਅਤੇ ਅਵਡਰਾਈ ਸਿੰਘ ਸਮੂਹ ਪਰਿਵਾਰਾਂ ਦੇ ਸੱਚੇ ਪਾਤਸ਼ਾਹ ਆਪ ਨੇ ਕਿਰਪਾ ਕੀਤੀ ਹੈ ਜੋ ਆਪ ਜੀ ਦੀ ਕਿਰਪਾ ਸਦਕਾ ਆਪ ਨੇ ਦਾਤਾਂ ਝੋੜੀ 'ਚ ਪਾਈਆਂ ਹਨ ਸੱਚੇ ਪਾਤਸ਼ਾਹ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਹੋਏ ਸੱਚੇ ਪਾਤਸ਼ਾਹ ਸਮੂਹ ਪਰਿਵਾਰ ਨੇ ਆਪ ਜੀ ਦੇ ਚਰਨ ਪਰਸੇ ਨੇ ਅਵਲੀਨ ਸਿੰਘ ਅਤੇ ਮਹਿਮਾ ਮਦਹਰ ਦਾ ਜਨਮ ਦਿਨ ਮਨਾਉਂਦੇ ਹੋਏ ਸਮੂਹ ਪਰਿਵਾਰ ਆਪ ਜੀ ਦਾ ਸ਼ੁਕਰਾਨਾ ਕਰ ਰਹੇ ਨੇ ਪਰਿਵਾਰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਕਿਰਪਾ ਕਰੋ ਬੱਚਿਆਂ ਦੇ ਸਿਰ ਤੇ ਰਹਿਤ ਭਰਿਆ ਹੱਥ ਰੱਖੋ ਆਪਣੇ ਦਰੋਂ ਘਰੋਂ ਤੰਦਰੁਸਤੀ ਦੀਆਂ ਦਾਤਾਂ ਬਖਸ਼ੋ ਸੱਚੇ ਪਾਤਸ਼ਾਹ ਮਾਤਾ ਪਿਤਾ ਦਾ ਆਗਿਆਕਾਰ ਬਣਾਉਣਾ ਬੱਚਿਆਂ ਨੂੰ ਆਪਣੇ ਚਰਨਾਂ ਨਾਲ ਇਸੇ ਤਰ੍ਹਾਂ ਹੀ ਜੋੜ ਕੇ ਰੱਖਿਓ ਪਰਿਵਾਰਾਂ ਨੂੰ ਸੱਚੇ ਪਾਤਸ਼ਾਹ ਜੀਓ ਆਪ ਜੀ ਦਿੱਤੀਆਂ ਹੋਈਆਂ ਦਾਤਾਂ ਦਾ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸੇਵਕ ਪਰਿਵਾਰ ਆਪ ਜੀਆਂ ਦਾ ਸਦਾ ਹੀ ਸ਼ੁਕਰਾਨਾ ਕਰਦੇ ਰਹਿਣ
ਇਸ ਵਕਤ ਦੇ ਪਾਤਸ਼ਾਹ ਜੀ ਉਹ ਸੇਵਕਾਂ ਵੱਲੋਂ ਆਪ ਦੀ ਦਰ ਤੇ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਆਪ ਜੀ ਆਪਣੇ ਦਰ ਤੇ ਪ੍ਰਵਾਨ ਕਰ ਲੈਣਾ, ਪ੍ਰਵਾਨਿਆ ਹੋਇਆ ਪ੍ਰਸ਼ਾਦ ਆਪ ਦੀ ਸੰਗਤ ਵਿੱਚ ਵਰਤੇ, ਆਪ ਜੀ ਦੀ ਕਿਰਪਾ ਸਦਕਾ ਸੱਚੇ ਪਾਤਸ਼ਾਹ ਅੱਜ ਮਹੀਨੇ ਦੀ ਪ੍ਰਮੁੱਖਤਾ ਹੋਈ ਹੈ। ਸਤਿਗੁਰੂ ਜੀ ਆਪ ਆਪਣਾ ਪਵਿੱਤਰ ਹੁਕਮ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਕਰੋ, ਹੁਕਮ ਤੇ ਚੱਲਣ ਦੀ ਸਮਰੱਥਾ ਬਖਸ਼ਣਾ ਜੀ, ਸਭ ਭੁੱਲਾਂ ਮਾਫ਼ ਕਰ ਦੇਣਾ, ਜੋ ਜੀ ਆਪ ਜੀ ਦਰ ਤੇ ਚੱਲ ਕੇ ਆਵੇ ਆਪ ਜੀ ਦੀਆਂ ਮਿਹਰਾਂ ਸਤਿਕਾਰਾਂ ਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਮਰਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ। ਆਗਿਆ ਪਈ ਯਾਰ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ। ਇਹ ਮੈਂ ਇਹਨਾਂ ਨੂੰ ਦੇ ਰਿਹਾ ਇਸ ਜੋ ਇਹਨਾਂ ਨੇ ਸਿੱਖਿਆ ਉਹ ਤੇ ਹੈ ਹੀ, ਲੇਕਿਨ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇਹੀ ਉਮਰ ਹੈ ਬੱਚਿਆਂ ਦੀ ਕਿ ਇਹ ਬੱਚੇ ਜਿਹੜੇ ਇੱਥੇ ਜੰਮੇ ਪਏ ਨੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ। ਜਿਹਨੂੰ ਪੰਜਾਬੀ ਨਹੀਂ ਆਉਂਦੀ ਉਹਨੂੰ ਸ਼ਬਦ ਨਹੀਂ ਆਉਂਦਾ, ਜਿਹਨੂੰ ਪੰਜਾਬੀ ਨਹੀਂ ਆਉਂਦੀ ਸ਼ਬਦ ਨਹੀਂ ਆਉਂਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਉਹ ਨਹੀਂ ਪੜ੍ਹ ਸਕਦੇ। ਇਸ ਵਾਸਤੇ ਇਹ ਬੜਾ ਭਾਰੀ ਬਹੁਤ ਵੱਡਾ ਉਦਮ ਹੈ ਜਿਹੜਾ ਇਹ ਭੈਣ ਜੀ ਕਰਦੇ ਨੇ, ਔਰ ਬੜਕਾ ਬੜੇ ਸਿੱਖਾਂ ਕਈ ਸਾਲਾਂ ਤੋਂ ਕਰ ਰਹੇ ਨੇ, ਇਹ ਲੈਂਦੇ ਨੇ ਕੈਂਪ ਲਗਾਉਂਦੇ ਨੇ, ਉਸ ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਕੋਸ਼ਿਸ਼ ਕਰਦੇ ਨੇ ਵੀ ਪੰਜਾਬੀ ਕੰਮ ਕੰਮ ਉਹਨਾਂ ਨੂੰ ਪੰਜਾਬੀ ਦੇ ਆਉਣੀ ਚਾਹੀਦੀ ਹੈ ਨਾ। ਆਪਣੇ ਨਾਮ ਦਾ ਨਹੀਂ ਪਤਾ, ਆਪਣੇ ਘਰ ਦਾ ਨਹੀਂ ਪਤਾ, ਆਪਣੇ ਇਹ ਬੜਾ ਉੱਦਮ ਹੈ, ਔਰ ਮੈਂ ਬੜੀ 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 ਮੈਂ ਉਹਨਾਂ ਨੂੰ ਵਧਾਈ ਮੁਬਾਰਕ ਦਿੰਦਾ, ਔਰ ਸਾਰੀ ਸੰਗਤ ਨੂੰ ਇਹਦੇ ਵਾਸਤੇ ਸਾਰਾ ਇਹ ਕ੍ਰੈਡਿਟ ਦੇਣਾ ਇਹ ਜਾਣਦਾ। ਤੁਸੀਂ ਆਏ ਹੋ ਇਤਵਾਰ ਦਾ ਦਿਨ ਸਤਸੰਗ ਥੋੜ੍ਹਾ ਜਿਹਾ ਕਰ ਲਿਆ, ਇੱਥੋਂ ਦੀ ਸੰਗਤ ਨੇ ਉਦਮ ਕੀਤਾ, ਗੁਰਦੁਆਰਾ ਬਣਿਆ ਨੇ ਮਿਲ ਕੇ, ਤੋ ਮੈਂ ਇਸ ਬੱਚੇ ਨੂੰ ਬੱਚੇ ਦੇ ਮਾਂ ਬਾਪ ਨੂੰ ਸਾਰੀ ਸੰਗਤ ਨੂੰ ਇਸ ਗੱਲ ਦੀ ਮੁਬਾਰਕ ਦੇਣਾ ਤੇ ਅਰਦਾਸ ਕਰਨਾ ਮਹਾਰਾਜ ਅੱਗੇ ਕਿ ਮਹਾਰਾਜ ਇਹਨਾਂ ਨੂੰ ਸਬਰ ਦੇਣ, ਇੰਨੀ ਸਿੱਖ ਰੱਖਣ ਪੰਜਾਬੀ ਜ਼ਰੂਰ, ਇਹ ਸਾਡੀ ਮਾਂ ਬੋਲੀ ਹੈ, ਇਹ ਬੋਲੀ ਜ਼ਰੂਰ ਆਉਣੀ ਚਾਹੀਦੀ ਹੈ, ਔਰ ਇਹ ਉਦਮ ਹੁੰਦਾ ਹੀ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ। ਕਮਲਪ੍ਰੀਤ ਸਿੰਘ ਆਯਾਨਾ ਕੋਲੀ ਸੋਨਿਹਾ ਪ੍ਰਿਸ਼ਾ ਕੌਰ
ਬੋਲੇ ਸੋਨਿਆ ਸਰਬਜੋਤ ਸਿੰਘ ਬੋਲੇ ਸੋਨਿਆ ਸਿਮਰਨ ਸਿੰਘ ਬੋਲੇ ਸੋਨਿਆ ਅਰਮਾਨ ਅਦਾ ਬੋਲੇ ਸੋਨਿਆ ਸੁਖਰਾਜ ਸਿੰਘ ਢਿੱਲੋਂ ਬੋਲੇ ਸੋਨਿਆ ਜਸਰਾਜ ਸਿੰਘ ਢਿੱਲੋਂ ਬੋਲੇ ਸੋਨਿਆ ਸੰਜੀਤ ਕੌਰ ਢਿੱਲੋਂ ਬੋਲੇ ਸੋਨਿਆ ਭੈਣ ਜੀ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ ਬਵਾਖ ਦਿੰਦਾ ਤੇ ਅਸੀਂ ਇੱਥੇ ਨਾ ਮਾਤਾ ਜਿਨ੍ਹਾਂ ਨੂੰ ਬਖਸ਼ ਕਰ ਇਹ ਸ਼ਹਿਰਾਂ ਦਾ ਪ੍ਰਬੰਧ ਲੈਂਦੇ ਰਹਿਣ ਤੇ ਬੱਚੇ ਕੁਛ ਸਿੱਖ ਜਾਣ ਤੇ ਆਪਾਂ ਪੰਜਾਬੀ ਇਹਨਾਂ ਦੀ ਮਾਂ ਬੋਲੀ ਵੀ ਬਣਦਾ ਇੰਗਲਿਸ਼ ਤਾਂ ਹੈ ਹੀ ਲੇਕਿਨ ਇਹ ਬੜੀ ਜ਼ਰੂਰੀ ਹੈ ਇਹ ਸਾਡੀ ਮਾਂ ਹੈ ਇਹ ਸਾਡੀ ਬੋਲੀ ਹੈ ਇਸ ਤੋਂ ਬਗੈਰ ਸਿੱਖ ਕੁਛ ਵੀ ਨਹੀਂ ਇਹ ਬੜਾ ਜ਼ਰੂਰੀ ਇਹ ਗੁਰੂ ਨਾਨਕ ਦੀ ਸਭ ਤੋਂ ਵੱਡੀ ਦੇਣ ਸੰਸਾਰ ਨੂੰ ਇਹ ਸ਼ਬੂਰ ਸ਼ਬਦ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਜੀ